ਕੈਲਗਰੀ ਦੇ ਵਿੱਚ ਇੱਕ ਕੰਸਟਰਕਸ਼ਨ ਸਾਈਟ ਦੇ ਉੱਤੇ ਛਾਪਾ ਮਾਰਿਆ ਗਿਆ। ਜਿੰਨੇ ਵੀ ਕੰਸਟਰਕਸ਼ਨ ਵਰਕਰ ਸੀਗੇ ਉਹਨਾਂ ਦੀ ਆਈਡੀਜ਼ ਤੇ ਹੋਰ ਡਾਕੂਮੈਂਟਸ ਚੈੱਕ ਕੀਤੇ ਗਏ। ਜਿੰਨੇ ਵੀ ਇੰਪਲੋਇਰਸ ਨੇ ਜੋ ਇਹ ਕੰਮ ਕਰਦੇ ਨੇ, ਚਾਹੇ ਕੰਸਟਰਕਸ਼ਨ ਦਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਹੋਵੇ, ਦੇ ਸ਼ੁੱਡ ਬੀ ਪ੍ਰੀਪੇਅਰਡ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਰੇਟਸ ਦੀ ਫ੍ਰੀਕੁਐਂਸੀ ਜਿਹੜੀ ਆ ਵੱਧ ਸਕਦੀ ਹੈ। I think ਜੇ ਤੁਸੀਂ ਕੋਈ ਪੁੱਠਾ ਕੰਮ ਕਰ ਰਹੇ ਨੇ, you should feel like you're looking over your shoulder. ਤੁਸੀਂ ਟਿਪਸ ਦੀ ਗੱਲ ਕੀਤੀ, CBSA ਨੂੰ ਟਿਪਸ ਤੁਸੀਂ ਕਹਿ ਰਹੇ ਮਲਟੀਪਲ ਰਿਸੋਰਸਿਸ ਤੋਂ ਜਾਂਦੇ ਤਾਂ CBSA ਨੂੰ ਟਿਪਸ ਕੌਣ ਦਿੰਦਾ ਹੈਗਾ? CBSA ਕੰਸਟਰਕਸ਼ਨ ਸਾਈਟ ਤੇ ਜਾ ਕੇ ਕਿਸੇ ਇਲੀਗਲ ਵਰਕਰ ਤੇ ਕਿੱਦਾਂ ਦਾ ਐਕਸ਼ਨ ਲੈ ਸਕਦੀ ਹੈ? ਉੱਥੇ ਖੜੇ ਪੈਰ ਕਿ ਸਿੱਧਾ ਜਹਾਜ਼ ਚੜਾ ਸਕਦੇ ਉੱਥੋਂ ਹੀ ਹੋ ਸਕਦਾ ਜੇ ਉਹ ਜੇਲ੍ਹ 'ਚ ਬਿਠਾਉਣਾ ਚਾਹੁੰਦੇ ਨੇ। I can see ਕਿ CBSA ਦੇ ਹੱਕ ਹੈਗੀ ਆ, ਉਹ ਕਰ ਸਕਦੇ ਨੇ। ਤੇ ਇੰਪਲੋਇਰ ਹੈ ਜਿਹੜਾ ਬੰਦਾ ਕੰਮ ਕਰਵਾ ਰਿਹਾ, ਉਹਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਕਰ ਸਕਦੇ ਨੇ, ਕਿਸ ਤਰ੍ਹਾਂ ਦਾ ਐਕਸ਼ਨ ਉਹ ਲੈ ਸਕਦੇ ਨੇ ਕਿ ਐਕਚੁਅਲ ਕ੍ਰਿਮੀਨਲ ਚਾਰजेस ਲਗਾ ਸਕਦੇ ਨੇ ਕਿਸੇ ਇੰਪਲੋਇਰ ਦੇ ਉੱਤੇ? ਕੀ ਕੋਈ ਇੰਪਲੋਇਰ ਜੇ CBSA ਆਫੀਸ਼ੀਅਲਸ ਆਉਂਦੇ ਨੇ ਤੇ ਉਹਨਾਂ ਨੂੰ ਪੁਲਿਸ ਵੀ ਆਉਂਦੀ ਹੈ ਮੌਕੇ ਤੇ ਉਹਨਾਂ ਦੀ ਸਾਈਟ ਨੂੰ ਵਿਜ਼ਿਟ ਕਰ ਰਹੀ, ਸਰਪ੍ਰਾਈਜ਼ ਹੈ ਸਭ ਕੁਝ ਉਹਨਾਂ ਨੂੰ ਵੀ, ਦੇ ਆਰ ਆਲਸੋ ਨਾਟ ਅਵੇਅਰ ਆਫ ਦਿਸ, ਕੀ ਉਹ ਰੋਕ ਸਕਦੇ ਨੇ ਕਿ ਉਹਨਾਂ ਨੂੰ ਕਹਿ ਸਕਦੇ ਤੁਸੀਂ ਇਹ ਨਹੀਂ ਕਰ ਸਕਦੇ ਕਿ ਮੈਨੂੰ ਪ੍ਰਾਇਰ ਨੋਟਿਸ ਨਹੀਂ ਦਿੱਤਾ ਤੁਸੀਂ? ਕੈਨੇਡਾ ਬਾਰਡਰ ਸਰਵਿਸਿਜ਼ ਏਜੰਸੀ ਵੱਲੋਂ ਕੈਲਗਰੀ ਦੇ ਵਿੱਚ ਇੱਕ ਕੰਸਟਰਕਸ਼ਨ ਸਾਈਟ ਦੇ ਉੱਤੇ ਛਾਪਾ ਮਾਰਿਆ ਗਿਆ। ਉੱਥੇ ਉਹਨਾਂ ਨਾਲ ਕੈਲਗਰੀ ਪੁਲਿਸ ਵੀ ਮੌਜੂਦ ਸੀਗੀ। ਉੱਥੇ ਜਿੰਨੇ ਵੀ ਕੰਸਟਰਕਸ਼ਨ ਵਰਕਰ ਸੀਗੇ ਉਹਨਾਂ ਦੀ ਆਈਡੀਜ਼ ਤੇ ਹੋਰ ਡਾਕੂਮੈਂਟਸ ਚੈੱਕ ਕੀਤੇ ਗਏ। ਸਾਡੇ ਨਾਲ ਨੇ ਇਮੀਗ੍ਰੇਸ਼ਨ ਲਾਇਰ, ਲੀਗਲ ਐਕਸਪਰਟ ਜਤਨ ਸ਼ੋਰੀ ਜੀ, ਸ਼ੋਰੀ ਲਾਅ ਫਰਮ ਤੋਂ। ਇਹਨਾਂ ਤੋਂ ਜਾਣਦੇ ਹਾਂ, ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਵੀ ਅਜਿਹੇ ਛਾਪੇ ਹੁਣ ਕੀ ਲਗਾਤਾਰ ਵੱਜਦੇ ਰਹਿਣਗੇ, ਕੀ ਇਹ ਵਨ ਆਫ ਇਨਸੀਡੈਂਟ ਸੀ ਕੈਲਗਰੀ ਦੇ ਵਿੱਚ? ਜਤਨ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਰੈਡ FM ਤੇ। ਥੈਂਕ ਯੂ ਫॉर ਹੈਵਿੰਗ ਮੀ। ਜਤਨ ਜੀ ਤੁਸੀਂ ਵੀ ਖਬਰ ਪੜ੍ਹੀ ਹੋਣੀ ਹੈ, ਦੇਖੀ ਹੋਣੀ ਹੈ ਕਿ ਕੰਸਟਰਕਸ਼ਨ ਸਾਈਟ ਦੇ ਉੱਤੇ ਸਰਪ੍ਰਾਈਜ਼ ਚੈਕਿੰਗ ਕੀਤੀ ਗਈ ਹੈਗੀ ਹੈ। ਬੇਸਿਕਲੀ ਜੋ ਹਜੇ ਤੱਕ ਅੰਡਰਸਟੈਂਡਿੰਗ ਸਾਡੇ ਸਾਹਮਣੇ ਆਈ ਹੈ ਵੀ ਉਹ ਵਾਇਲੇਸ਼ਨਸ ਚੈੱਕ ਕਰ ਰਹੇ ਸੀਗੇ। ਜਦੋਂ ਵੀ ਅਜਿਹਾ ਛਾਪਾ ਮਾਰਦੀ ਹੈ CBSA, ਉਹ ਕੀ ਚੈੱਕ ਕਰਨਾ ਚਾਹੁੰਦੇ ਨੇਗੇ, ਕੀ ਉਹਨਾਂ ਦਾ ਏਜੰਡਾ ਹੁੰਦਾ? Well, look, officially CBSA ने हजे तक कोई official notice, at least as of this recording, कोई official notice उन्होंने दिता नहीं या public ने नहीं दिता। And so थोड़ा सा ऐसी assumption कर रहे हैं कि वो क्यों आए सी investigation जे investigation चल रहा है या नहीं, पर वो basically मतलब की सी आम दी। So generally speaking, ਜਦੋਂ ਅਸੀਂ site visit ਦੀ ਗੱਲ ਕਰਦੇ ਨੇ, especially when we're talking about construction industry, usually ਇਹ site visits ਇੱਕ ਦੂਜਾ ਡਿਪਾਰਟਮੈਂਟ ਥਰੂ ਹੁੰਦੇ ਨੇ। Employment Social Development Canada, ESDC, Service Canada, ਕਾਫੀ ਲੋਕ ਇਹ ਜਾਣਦੇ ਜਿੱਥੇ ਅਸੀਂ ਪਾਸਪੋਰਟਸ ਬਣਾਉਂਦੇ ਨੇ ਜੀ। ਐਂਡ ਯੂਜੂਲੀ ਸਰਵਿਸ ਕੈਨੇਡਾ ਦਾ ਮੇਨ ਜ਼ਿੰਮੇਵਾਰੀ ਇਹ ਹੁੰਦੀ ਹੈ ਐਟਲੀਸਟ ਇਮੀਗ੍ਰੇਸ਼ਨ ਦੁਨੀਆ ਦੇ ਵਿੱਚ ਕਿ ਉਹ LMIs ਦਿੰਦੇ ਨੇ। ਸੋ ਨੈਚੁਰਲੀ ਜਿੱਥੇ ਉਹਨਾਂ ਨੂੰ ਸ਼ੱਕ ਹੈਗਾ ਕਿ ਕੋਈ ਇੰਪਲੋਇਰ LMI ਦੀ ਐਡਵਾਂਟੇਜ, ਕੋਈ ਟੈਂਪਰੇਰੀ ਫੋਰਨ ਵਰਕਰ ਦੀ ਐਡਵਾਂਟੇਜ ਉਹ ਲੈ ਰਹੇ ਨੇ, ਅਬਿਊਜ਼ ਕਰ ਰਹੇ ਨੇ, ਸ਼ਾਇਦ ਪ੍ਰੋਪਰ ਪੈਸੇ ਨਹੀਂ ਦੇ ਰਹੇ ਨੇ, ਜਾਂ ਜੋ ਵੀ ਇਸ਼ੂ ਹੋ ਸਕਦੇ ਨੇ ਔਨ ਸਾਈਟ, normally ਉਹ ਆਉਂਦੇ ਨੇ ਐਂਡ ਉਹ ਸਾਈਟ ਵਿਜ਼ਿਟ ਕਰਦੇ ਨੇ। ਨਾਓ ਦਿਸ ਸਿਚੁਏਸ਼ਨ ਐਕਚੁਅਲੀ ਜੋ ਅਸੀਂ ਐਟਲੀਸਟ ਜਾਣਦੇ ਨੇ, ESDC ਦੇ ਕੋਈ ਇਨਵੋਲਵਮੈਂਟ ਨਹੀਂ ਸੀ ਐਂਡ ਐਕਚੁਅਲੀ CBSA ਔਨ ਸਾਈਟ ਆਏ ਸੀ। Now CBSA the main ਕਾਫੀ ਡਿਊਟੀਜ਼ ਹੈਗੇ ਨੇ, ਪਰ ਸਾਡੇ ਦੁਨੀਆ ਵਿੱਚ deportation, enforcement ਉਹਨਾਂ ਜ਼ਿੰਮੇਵਾਰੀ ਬਣਦੀ ਹੈ ਕਿ ਜੋ ਇਮੀਗ੍ਰੇਸ਼ਨ ਕਾਨੂੰਨ ਹੈਗੀ ਆ, ਸਾਰੇ ਜੋ ਇਮੀਗ੍ਰੇਸ਼ਨ ਦੇ ਨਾਲ ਕੋਈ ਕੰਮ ਹੁੰਦਾ ਹੈ ਉਹ ਪ੍ਰੋਪਰਲੀ ਰੂਲਸ ਫੋਲੋ ਕਰਦੇ ਨੇ। ਸੋ ਜਿੱਥੇ CBSA ਦੀ ਇਨਵੋਲਵਮੈਂਟ ਹੁਣ ਇਹ ਗੱਲ ਸ਼ੁਰੂ ਹੁੰਦੀ ਹੈ, ਮੈਨੂੰ ਲੱਗਦਾ ਕਿ ਯੂਜੂਲੀ ਕੋਈ ਇਨਵੈਸਟੀਗੇਸ਼ਨ ਚੱਲ ਰਿਹਾ ਜਾਂ ਕਿਸੇ ਨੇ ਉਹਨਾਂ ਨੂੰ ਕੋਈ ਨਾ ਕੋਈ ਗੱਲ ਦੱਸਿਆ ਸੀ ਜਿਹਦੇ ਥਰੂ ਉਹਨਾਂ ਨੂੰ ਥੋੜ੍ਹਾ ਜਿਹਾ ਮੋਟੀਵੇਸ਼ਨ ਮਿਲ ਗਿਆ ਸੀ ਕਿ ਅਸੀਂ ਔਨ ਸਾਈਟ ਜਾਣਾ ਚਾਹੀਦਾ। ਐਂਡ ਉਹ ਬੇਸਿਕਲੀ ਹਰ ਕੰਮ ਵਾਲੇ ਦਾ IDs ਹੁਣ ਚੈੱਕ ਕਰ ਰਹੇ ਸੀ, ਉਹਨਾਂ ਦਾ ਆਈ ਗੈਸ ਸਟੈਟਸ ਡਾਕੂਮੈਂਟੇਸ਼ਨ ਰਿਵਿਊ ਕਰਨਾ ਚਾਹੁੰਦੇ ਸੀ ਜੇ ਉਹਨਾਂ ਨੂੰ ਲੱਗਿਆ ਕਿ ਜੋ ਵੀ ਇੱਥੇ ਵਰਕਰ ਹੈਗੇ ਨੇ OPR ਸਿਟੀਜ਼ਨ ਨਹੀਂ ਹੈਗੇ ਨੇ। So generally speaking, that's why I guess ਉੱਥੇ ਆਏ ਸੀ, but I don't think ਜੋ ਵੀ ਸਾਈਟ ਤੇ ਹੋਇਆ ਸੀ ਕਿ ਜਨਰਲੀ ਜੇ ਅਸੀਂ ਇੰਡਸਟਰੀ ਦੇ ਬਾਰੇ ਸੋਚਦੇ ਨੇ ਕਿ ਇਹ ਵਨ ਆਫ ਸਿਚੁਏਸ਼ਨ ਸੀ। ਕਿਉਂਕਿ ਇਹੀ ਅਸੀਂ ਅੰਡਰਸਟੈਂਡ ਕੀਤਾ ਹੈ ਕਿ ਕੈਲਗਰੀ ਵਿੱਚ ਅਜਿਹੇ ਜਿਹੜੀਆਂ ਰੇਡਸ ਨੇ, ਸਰਪ੍ਰਾਈਜ਼ ਚੈਕਿੰਗ ਹੁੰਦੀਆਂ ਨਹੀਂ ਹੈਗੀਆਂ, ਅਨਕੋਮਨ ਹੈ। ਤੇ ਹੁਣ ਇੱਕਦਮ ਕੀ ਤੁਹਾਨੂੰ ਲੱਗਦਾ ਵੀ ਇਹ ਨਿਊ ਪਾਰਟ ਆਫ ਸਟ੍ਰੈਟਜੀ ਹੈਗੀ ਹੈ ਸਰਕਾਰ ਦੀ, ਗਵਰਨਮੈਂਟਸ ਦੀ, ਕਿ ਅਸੀਂ ਹੁਣ ਸਰਪ੍ਰਾਈਜ਼ ਚੈਕਿੰਗਸ ਕਰਾਂਗੇ? It seems like ਹੁਣ ਕਾਫੀ ਇਹ ਨਿਊਜ਼ ਤਾਂ ਹੈਗਾ ਕਿ CBSA ਨੂੰ ਕਾਫੀ ਫੰਡਿੰਗ ਵੀ ਮਿਲਿਆ ਹੁਣ ਇਸ ਸਾਲ। I think $35 million, maybe even more now. And ਨਵਾਂ ਫੈਡਰਲ ਬਜਟ ਵੀ ਹੁਣ ਨਵੰਬਰ ਵਿੱਚ ਅਨਾਉਂਸ ਹੋਣਾ। ਤਾਂ ਸਾਨੂੰ ਪਤਾ ਨਹੀਂ ਕਿ ਐਗਜ਼ੈਕਟਲੀ ਹੁਣ ਕਿੰਨਾ ਹੋਰ ਸਪੋਰਟ CBSA ਨੂੰ ਮਿਲਣਾ, ਬਟ ਡੈਫੀਨਿਟਲੀ ਜੋ ਅਸੀਂ ਇਸ ਸਾਲ ਰਿਵਿਊ ਕਰ ਸਕਦੇ ਨੇ
CBSA ਦੇ ਕੋਲ ਕਾਫੀ ਹੁਣ ਬੰਦੇ ਹੋਰ ਹੈਗੇ ਨੇ ਐਂਡ ਸੋ ਜੋ ਵੀ ਹੁਣ ਕਾਲਗਰੀ ਦੇ ਵਿੱਚ ਹੋਇਆ Calgary, Edmonton, Vancouver, ਮੈਨੂੰ ਲੱਗਦਾ ਕਿ ਇਹ ਹਰ ਜਗ੍ਹਾ ਤੇ ਇਹ ਹੁਣ ਥੋੜਾ ਜਿਹਾ routine procedure ਹੁਣ ਬਣਨ ਵਾਲਾ it seems like ਕਿ ਮੈਂ ਇਹ ਨਹੀਂ ਕਹਿ ਰਿਹਾ ਕਿ CBSA ਆਪਣੇ ਮਨ ਵਿੱਚ ਕਿੱਥੇ ਵੀ ਕਦੋਂ ਵੀ ਜਾ ਸਕਦੇ ਨੇ I don't think ਕਿ ਉਹ ਇੰਨਾ ਜ਼ਿਆਦਾ resources ਹੈਗੇ ਨੇ ਜਿੱਦਾਂ for example US ਦੇ ਵਿੱਚ ਹੋ ਰਿਹਾ it feels like ਉਹਨਾਂ ਦਾ ਜੋ immigration enforcement agencies ਹੈਗੇ ਨੇ ਉਹਨਾਂ ਦੇ ਕੋਲ ਕਾਫੀ ਜ਼ਿਆਦਾ resources ਹੈਗੇ ਕਦੋਂ ਵੀ ਕਿੱਥੇ ਵੀ ਕੋਈ ਵੀ ਕੰਮ ਕਰ ਸਕਦੇ ਨੇ here what I think is possible ਕਿ ਜਿੰਨੇ ਸਾਰੇ tips ਆਉਂਦੇ ਨੇ CBSA ਨੂੰ from variety of sources ਉਹਨਾਂ ਦੇ ਕੋਲ ਹੁਣ ਥੋੜਾ ਜਿਹਾ ਹੋਰ basically resources ਮਿਲ ਗਏ ਜਿਹਦੇ ਨਾਲ ਉਹ ਹਰ ਟਿਪ ਨੂੰ ਥੋੜਾ ਜਿਹਾ ਹੋਰ ਓਵਰਵਿਊ ਕਰ ਸਕਦੇ ਨੇ ਕਦੇ ਕਦੇ ਇੱਦਾਂ ਹੁੰਦਾ ਕਿ maybe there's a priority ਕਿ ਇਹ ਟਿਪ maybe ਜ਼ਿਆਦਾ priority ਨਹੀਂ ਹੈ ਉਹ ਟਿਪ ਜ਼ਿਆਦਾ priority ਹੈਗੀ ਹੈ for whatever reason and now I think ਕਿ ਹਰ ਜੋ complaint ਹਰ ਟਿਪ ਜੋ ਆਉਂਦੀ ਹੈ ਉਹਨਾਂ ਦੇ ਕੋਲ ਜਾਂ ਜੋ ਵੀ investigations ਉਹ ਤਿਆਰ ਕਰ ਰਹੇ ਨੇ they have more ammunition at the end of the day ਕਿ ਉਹ ਅੱਗੇ ਹੋਰ review ਕਰ ਸਕਦੇ ਨੇ on site visits I think can become very routine and I guess Calgary ਦੇ ਵਿੱਚ maybe a common ਗੱਲ ਨਹੀਂ ਹੈਗੀ right now but definitely ਸਾਡੇ ਜੋ community ਹੈਗੀ South Asian community ਦੇ ਵਿੱਚ I know ਕਿ there's much more site visits that are starting to happen ਦੋਨੋਂ ESDC through and CBSA through ਤਾਂ ਜਿੰਨੇ ਵੀ EMPLOYERS ਨੇ ਜੋ ਇਹ ਕੰਮ ਕਰਦੇ ਨੇ ਚਾਹੇ ਕੰਸਟਰਕਸ਼ਨ ਦਾ ਹੋਵੇ ਜਾਂ ਕਿਸੇ ਵੀ ਤਰ੍ਹਾਂ ਦਾ ਹੋਵੇ ਦੇ ਸ਼ੁੱਡ ਬੀ ਪ੍ਰੀਪੇਅਰਡ ਕਿ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਰੇਟਸ ਦੀ ਫ੍ਰੀਕੁਐਂਸੀ ਜਿਹੜੀ ਉਹ ਵੱਧ ਸਕਦੀ ਹੈ I think ਜੇ ਤੁਸੀਂ ਕੋਈ ਪੁੱਠਾ ਕੰਮ ਕਰ ਰਹੇ ਨੇ you should feel like you're looking over your shoulder to be honest ਜੇ ਤੁਸੀਂ ਕੰਮ ਸਹੀ ਕਰ ਰਹੇ ਨੇ ਸਹੀ ਤਰੀਕੇ ਨਾਲ I don't see ਕਿ ਤੁਹਾਡਾ ਕੋਈ ਇਸ਼ੂ ਕਿਉਂ ਬਣਨਾ ਚਾਹੀਦਾ again CBSA ਦਾ ਇਨਵੋਲਵਮੈਂਟ usually ਅਸੀਂ ਕਹਿੰਦੇ probable cause ਕੋਈ ਰੀਜ਼ਨ ਕੋਈ ਵਜ੍ਹਾ ਹੈਗੀ ਕਿ ਉਹ ਇੱਥੇ ਆਏ ਨੇ ਇੱਕ ਤੁਸੀਂ ਟਿਪਸ ਦੀ ਗੱਲ ਕੀਤੀ CBSA ਨੂੰ ਟਿਪਸ ਤੁਸੀਂ ਕਹਿ ਰਹੇ ਮਲਟੀਪਲ ਰਿਸੋਰਸਿਸ ਤੋਂ ਜਾਂਦੇ ਤਾਂ CBSA ਨੂੰ ਟਿਪਸ ਕੌਣ ਦਿੰਦਾ ਹੈਗਾ anyone I've given tips to CBSA but obviously ਸਾਡੇ ਦੂਜੇ ਚੈਨਲਸ ਹੁੰਦੇ ਨੇ ਸਾਡੇ ਡਾਇਰੈਕਟ ਗੱਲਾਂ ਹੁੰਦੀਆਂ CBSA ਦੇ ਨਾਲ but let's just say CBSA ਕੋਲ definitely online tip ਇੱਕ phone number ਹੈਗਾ I don't know off the top of my head but online email phone number ਉਹ ਬਹੁਤ ਸਾਰੇ public information ਹੈਗੇ tips can come from employees ਕੋਈ employees ਸ਼ਾਇਦ ਉਹ situation ਵਿੱਚ ਫਸ ਗਏ ਜਿੱਥੇ ਉਹਨਾਂ ਨੂੰ ਜਾਣਦੇ ਵੀ ਨਹੀਂ ਕਿ ਹੋਰ option ਕੀ ਹੈਗੇ we obviously know that right South Asian community ਦੇ ਵਿੱਚ ਕਾਫੀ ਵੱਡਾ ਗੱਲ ਹੈਗੀ ਹੈ ਕਿੰਨੇ employers LMI ਭੇਜਦੇ ਨੇ ਗੱਲਾਂ ਵਿੱਚ temporary foreign workers ਫਸਦੇ ਨੇ tips can come from competition it can come from other people ਦੂਜੀ ਇੰਡਸਟਰੀ ਦੇ ਵਿੱਚ ਜੋ ਕੰਮ ਕਰਦੇ ਨੇ ਸ਼ਾਇਦ ਉਹਨੂੰ ਥੋੜਾ ਜਿਹਾ ਪਤਾ ਲੱਗੇ ਕਿ ਇਹ ਜੋ ਮਾਲਕ ਹੈਗੇ ਨੇ ਇਹ ਗਲਤ ਕੰਮ ਕਰ ਰਹੇ ਨੇ right tips can come from really anywhere ਕਦੋਂ ਇੱਦਾਂ ਵੀ ਹੁੰਦਾ just by chance in relation to ਜੋ ਤੁਸੀਂ ਇਹ story ਤੁਸੀਂ cover ਕਰ ਰਹੇ ਨੇ I sit on a national labor trafficking working group and ਉਹ ਜੋ working group ਹੈਗੇ ਉਹਦੇ ਵਿੱਚ ਕਾਫੀ ਬੰਦੇ ਹੈਗੇ ਨੇ legal lawyers police RCMP ਜੋ settlement agencies ਤੇ ਹੈਗੇ ਨੇ right and then of course the jo construction industries ਦੇ ਵਿੱਚ ਜਾਂ hospitality industry ਵਿੱਚ ਜੋ leaders ਹੈਗੇ ਨੇ so there's a lot of I think momentum right now ਕਿ ਜੋ ਇਹ labor ਕਿਉਂਕਿ ultimately this becomes labor trafficking most of the time ਜਦੋਂ ਅਸੀਂ temporary foreign workers ਦੀ ਗੱਲ ਕਰ ਰਹੇ ਨੇ ਜੋ ਇੱਕ situation ਵਿੱਚ ਫਸਦੇ ਨੇ it is labor trafficking and there is a very large push right now ਕਿ ਇਹ ਗੱਲਾਂ ਨੂੰ ਅਸੀਂ ਸੰਭਾਲਣਾ ਚਾਹੁੰਦੇ ਨੇ ਕਿ ਅੱਗੇ ਹੋਰ ਜਿੱਦਾਂ United Nations ਵਿੱਚ ਇੱਕ ਰਿਪੋਰਟ ਆਇਆ ਸੀ ਕਿ like last year ਕਿ temporary foreign worker program ਜੋ Canada temporary foreign worker program ਹੈਗੇ it's equivalent to slavery modern day slavery so naturally ਇਹਦਾ ਕੋਈ response ਤਾਂ ਮਿਲੂਗਾ right through the whole system ਟਿਪਸ ਦੀ ਗੱਲ ਹੋਈ ਤੇ ਕੀ CBSA ਕੋਲੇ ਪਾਵਰ ਹੈਗੀ ਆ ਜੇ ਉਹ ਕੰਸਟਰਕਸ਼ਨ ਸਾਈਟ ਤੇ ਜਾਂਦੇ ਨੇਗੇ ਤੇ ਉੱਥੇ ਕੋਈ ਇਲੀਗਲ ਲੱਗਦਾ ਜਾਂ ਉਹਦੇ ਕੋਲ ਡਾਕੂਮੈਂਟਸ ਪੂਰੇ ਨਹੀਂ ਹੈਗੇ ਮੌਕੇ ਤੇ ਉਹ ਕਿਸ ਤਰ੍ਹਾਂ ਦੇ ਉੱਤੇ ਐਕਸ਼ਨ ਲੈ ਸਕਦਾ CBSA ਕੰਸਟਰਕਸ਼ਨ ਸਾਈਟ ਤੇ ਜਾ ਕੇ ਕਿਸੇ ਇਲੀਗਲ ਵਰਕਰ ਤੇ ਕਿੱਦਾਂ ਦਾ ਐਕਸ਼ਨ ਲੈ ਸਕਦੀ ਹੈ ਉੱਥੇ ਖੜੇ ਪੈਰ ਕਿ ਸਿੱਧਾ ਜਹਾਜ਼ ਚੜਾ ਸਕਦੇ ਉੱਥੋਂ ਹੀ ਹੋ ਸਕਦਾ ਜੇ ਉਹ ਜੇਲ੍ਹ ਵਿੱਚ ਬਿਠਾਉਣਾ ਚਾਹੁੰਦੇ ਨੇ I can see ਕਿ CBSA ਦੇ ਹੱਕ ਹੈਗੀ ਆ ਉਹ ਕਰ ਸਕਦੇ ਨੇ
I think practically speaking, ਜੇ CBSA officer ਨੂੰ ਇੱਦਾਂ ਲੱਗੇ ਕਿ ਓਕੇ ਦੇਖੋ ਤੁਹਾਡਾ ਹੁਣ ਪ੍ਰੋਪਰ ਤੁਸੀਂ ਲੀਗਲੀ ਇੱਥੇ ਕੰਮ ਕਰ ਰਹੇ ਨੇ ਨੈਚੁਰਲੀ ਕੀ ਹੁੰਦਾ ਕਿ ਉਹ ਕਹਿੰਦੇ ਨੇ ਦੇਖੋ ਇਹ ਨੋਟਿਸ ਹੁਣ ਤੁਹਾਨੂੰ ਮਿਲ ਗਿਆ ਇਹ ਦਿਨ ਤੁਸੀਂ ਆਫਿਸ ਆਉਣਾ ਐਂਡ ਉੱਥੋਂ ਬੇਸਿਕਲੀ ਡਿਪੋਰਟੇਸ਼ਨ ਗੱਲਾਂ ਇਹ ਸਭ ਕੁਝ ਸ਼ੁਰੂ ਹੋ ਜਾਂਦੀਆਂ ਨਾ ਜੇ ਉਹ ਜੇਲ੍ਹ ਵਿੱਚ ਬਿਠਾਉਣਾ ਚਾਹੁੰਦੇ ਜੇ ਉਹਨਾਂ ਨੂੰ ਲੱਗਿਆ ਔਨ ਦ ਸਪੌਟ ਕਿ ਇਹ ਬੰਦਾ ਹੁਣ ਅੰਡਰਗਰਾਊਂਡ ਜਾਊਗਾ ਜੀ ਇਹ ਹੋ ਸਕਦਾ then yeah they can try to jail ਬਸ ਗੱਲ ਇਹ ਹੈਗੀ ਹੈ ਜੇ ਅਸੀਂ logistics ਸੋਚਦੇ ਨੇ ਕੀ ਹੁੰਦਾ ਸੀ ਕਿ ਜਦੋਂ ਵੀ CBSA ਕਿਸੇ ਨੂੰ ਜੇਲ੍ਹ ਵਿੱਚ ਬਿਠਾਉਣਾ ਚਾਹੁੰਦੇ ਸੀ for the reason of immigration right not criminal ਬਸ immigration reason ਸੀ ਕੀ ਹੁੰਦਾ ਸੀ ਕਿ ਇਹ ਬੰਦੇ ਨੂੰ ਉਹ ਰੀਮਾਂਡ ਸੈਂਟਰ ਦੇ ਵਿੱਚ ਬਿਠਾਉਂਦੇ ਸੀ ਇੱਥੇ ਕਾਲਗਰੀ ਰੀਮਾਂਡ ਸੈਂਟਰ ਹੈਗੇ for example now as of today ਇਹ same situation ਨਹੀਂ ਹੈਗੀ now ਜੇ ਹੁਣ CBSA ਕਿਸੇ ਨੂੰ detention ਵਿੱਚ ਬਿਠਾਉਣਾ ਚਾਹੁੰਦੇ ਨੇ for reasons of immigration ਉਹ federal jail ਦੇ ਵਿੱਚ ਬਿਠਾਉਣਾ ਚਾਹੀਦਾ ਉਹ ਹੁਣ rule ਬਣ ਗਿਆ ਜੀ and there's not that much space okay so practically speaking and ਸਾਡੇ ਕੋਲ immigration holding centers ਵੀ ਹੈਗੇ ਨੇ ਇੱਕ BC ਦੇ ਵਿੱਚ ਇੱਕ Ontario ਦੇ ਵਿੱਚ Montreal and so ਕੀ ਹੁੰਦਾ ਕਿ ਕਦੋਂ CBSA ਉਹ undocumented ਬੰਦਾ ਨੂੰ ਉਹ Surrey ਭੇਜਦੇ ਨੇ ਉੱਥੇ immigration holding center ਹੈਗੇ but again it's a lot of money to send someone ਉੱਥੇ ਸ਼ਾਇਦ ਜਗ੍ਹਾ ਵੀ ਨਹੀਂ ਹੋ ਸਕਦਾ ਜੀ so normally CBSA is trying ਕਿ hopefully ਬੰਦੇ cooperate ਕਰਨ ਨੂੰ ਤਿਆਰ ਹੈਗੇ ਨੇ ਜੇ ਤੁਸੀਂ ਅੰਡਰਗਰਾਊਂਡ ਜਾਂਦੇ ਨੇ then for sure next time ਜੇ ਫੜ ਲਿਆ then most likely ਉਹ ਤੁਹਾਡਾ detention ਤਾਂ ਹੋਊਗਾ ਤੇ EMPLOYER ਹੈ ਜਿਹੜਾ ਬੰਦਾ ਕੰਮ ਕਰਵਾ ਰਿਹਾ ਉਹਦੇ ਉੱਤੇ ਕਿਸ ਤਰ੍ਹਾਂ ਦੀ ਕਾਰਵਾਈ ਕਰ ਸਕਦੇ ਨੇ ਕਿਸ ਤਰ੍ਹਾਂ ਦਾ ਐਕਸ਼ਨ ਉਹ ਲੈ ਸਕਦੇ ਨੇ ਤੇ ਉਹ ਕਿਵੇਂ ਅਵੋਇਡ ਕਰ ਸਕਦੇ ਨੇ ਉਹ ਐਕਸ਼ਨ Well, avoiding is by doing the right job, right? Get to see a system that abuse na karo. But look, at the end of the day, immigration CBSA they call काफी ਕੀ ਕਹਿੰਦੇ ਨੇ ਕਾਫੀ ਹੱਕ ਹੈਗਾ ਉਹਨਾਂ ਦੇ ਕਾਨੂੰਨ ਦੇ ਵਿੱਚ ਕਿ ਉਹ actual criminal charges ਲਗਾ ਸਕਦੇ ਨੇ ਕਿਸੇ employer ਦੇ ਉੱਤੇ and this for a variety of reasons but you can understand ਜੇ ਕੋਈ employer system ਦਾ ਫਾਇਦਾ ਉਠਾ ਰਹੇ ਨੇ ਜਾਂ ਕਿਸੇ ਦਾ exploitation ਕਰ ਰਹੇ ਨੇ yes there are criminal charges through immigration legislation ਜੋ ਉਹ ਲਗਾ ਸਕਦੇ ਨੇ normally ਕੀ ਹੁੰਦਾ ਜੋ ਅਸੀਂ ਦੇਖਿਆ practically speaking ਇੱਕ ਪਾਸੇ immigration through charges ਲੱਗਦੇ ਨੇ and then ਦੂਜੇ ਪਾਸੇ criminal justice system ਜੋ ਹੈਗੀ ਆ criminal justice ਉਹ ਅਲੱਗ ਮਤਲਬ system ਆ but still side by side ਉਹ ਕੰਮ ਕਰਦੇ ਨੇ and then you see that there's trafficking charges human trafficking charges between criminals and then on immigration there's different charges about basically taking advantage of the legislation ਤੇ ਜਤਿਨ ਜੀ ਕੀ ਕੋਈ EMPLOYER ਜੇ CBSA ਆਫੀਸ਼ੀਅਲਸ ਆਉਂਦੇ ਨੇ ਤੇ ਉਹਨਾਂ ਨੂੰ ਪੁਲਿਸ ਵੀ ਆਉਂਦੀ ਹੈ ਮੌਕੇ ਤੇ ਉਹਨਾਂ ਦੀ ਸਾਈਟ ਨੂੰ ਵਿਜ਼ਿਟ ਕਰ ਰਹੀ ਸਰਪ੍ਰਾਈਜ਼ ਹੈ ਸਭ ਕੁਝ ਉਹਨਾਂ ਨੂੰ ਵੀ ਦੇ ਆਰ ਆਲਸੋ ਨਾਟ ਅਵੇਅਰ ਆਫ ਦਿਸ ਕੀ ਉਹ ਰੋਕ ਸਕਦੇ ਨੇ ਕਿ ਉਹਨਾਂ ਨੂੰ ਕਹਿ ਸਕਦੇ ਤੁਸੀਂ ਇਹ ਨਹੀਂ ਕਰ ਸਕਦੇ ਕਿ ਮੈਨੂੰ ਪ੍ਰਾਇਰ ਨੋਟਿਸ ਨਹੀਂ ਦਿੱਤਾ ਤੁਸੀਂ right so it's a good question and ਜੇ ਅਸੀਂ ਪੁਲਿਸ ਦੇ ਬਾਰੇ ਗੱਲ ਕਰਦੇ ਨੇ then I suspect and again I'm not a criminal lawyer ਮੈਂ criminal ਕੰਮ ਨਹੀਂ ਕਰਦਾ I do deportation which is a bit different ਜਿੱਥੇ criminal ਗੱਲਾਂ ਹੁੰਦੇ ਨੇ usually ਇੱਕ warrant ਜ਼ਰੂਰੀ ਆ a warrant for reason of inspection most of the time and usually ਜਦੋਂ CBSA ਦੀ involvement ਹੁੰਦੀ ਹੈ then I suspect ਕਿ ਕੋਈ warrant ਵੀ issue ਹੋਇਆ ਸੀ for whatever reason ਜੀ now that's not to say ਕਿ CBSA ਜੇ ਉਹਨਾਂ ਨੂੰ again ਕੋਈ investigation ਹੋ ਰਿਹਾ right and on without notice ਉਹ ਆਉਂਦੇ ਨੇ ਜੀ I suspect that ਉਹਨਾਂ ਕੋਲ definitely ਕੋਈ ਰੋਕ ਨਹੀਂ ਸਕਦਾ I think at the end of the day but again there should be a reason that's what I find ਕਿ ਕੋਈ proper reason ਹੋਣਾ ਚਾਹੀਦਾ ਕਿ ਉਹ ਇੱਥੇ ਕਿਉਂ ਆਏ ਨੇ and ਬਲਕਿ EMPLOYER ਕੋਲੇ ਕੋਈ ਪਾਵਰ ਨਹੀਂ ਹੈਗੀ ਜੇ CBSA ਆਫੀਸ਼ੀਅਲਸ ਉਹਦੇ ਬਾਹਰ ਤੇ ਆ ਕੇ ਖੜ ਜਾਣ ਤੇ ਉਹ ਕਹਿੰਦੇ ਅਸੀਂ ਤਲਾਸ਼ੀ ਲੈਣੀ ਹੈ ਛਾਪਾ ਮਾਰਨਾ at the end of the day I don't think the employer has any way to stop it and again usually CBSA from my experience CBSA at least ਅੱਜ ਤੱਕ ਅਸੀਂ ਇਹ ਨਹੀਂ ਦੇਖਿਆ ਕਿ CBSA ਬਸ ਆਪਣੇ ਆਪ ਫੈਸਲਾ ਬਣਾ ਕੇ ਉਹ ਕਿੱਥੇ inspection ਵਾਸਤੇ ਹੋ ਜਾਂਦੇ ਨੇ I've never seen that what I have seen is ਕਿ ਪਿਛਲੇ 2-3 ਸਾਲ ਤੋਂ ਉਹ ਕਿਸੇ consultant ਨੂੰ investigation ਚੱਲ ਰਿਹਾ through the investigation ਨੂੰ ਪਤਾ ਲੱਗ CBSA ਨੂੰ ਪਤਾ ਲੱਗ ਗਿਆ ਸੀ ਕਿ actually ਇਹ consultant ਕਿਸੇ employer ਦੇ ਨਾਲ ਕੋਈ LMI ਭੇਜਣ ਦਾ ਹੁਣ like scheme ਸ਼ੁਰੂ ਕੀਤਾ ਜੀ
ਸੋ 2-3 ਸਾਲ ਜਿਹੜੇ ਉਹ ਬਸ ਹਰ ਫਾਈਲ ਰਿਵਿਊ ਕਰ ਰਹੇ ਰਿਵਿਊ eventually ਉਹਨਾਂ ਨੂੰ ਥੋੜਾ ਜਿਹਾ ਕੌਨਫੀਡੈਂਸ ਮਿਲ ਗਿਆ ਕਿ ਚਲੋ ਅਸੀਂ ਹੁਣ ਔਨ ਸਾਈਟ ਜਾਣਾ ਚਾਹੁੰਦੇ ਨੇ ਐਂਡ ਜਦੋਂ ਔਨ ਸਾਈਟ ਆਉਂਦੇ ਨੇ ਉਹ ਕਹਿੰਦੇ ਦੇਖੋ ਅਸੀਂ CBSA ਤੋਂ ਹੈਗੇ ਨੇ ਅਸੀਂ ਇੰਪਲੋਇਰ ਨਾਲ ਗੱਲ ਕਰਨਾ ਚਾਹੁੰਦੇ ਨੇ ਸਾਡਾ ਹੁਣ ਇਹ ਸੋਚ ਲਾਈਕ ਸ਼ੱਕ ਹੈਗੇ ਕਿ ਤੁਸੀਂ ਇਲੀਗਲ ਇਹ ਕੰਮ ਇਲੀਗਲੀ ਤੁਸੀਂ ਕਰ ਰਹੇ ਨੇ I don't know ਕਿ ਕਿਉਂਕਿ ਅਗੇਨ ਕੈਨਾ ਕੰਸਟਰਕਸ਼ਨ ਜੇ ਅਸੀਂ ਸਾਈਟ ਬਾਰੇ ਗੱਲ ਕਰਦੇ ਨੇ CBSA CPS Calgary Police Service ਕਿਸੇ ਨੇ really clearly ਸਾਨੂੰ ਸਮਝਾਇਆ ਨੇ ਕਿ ਕੀ ਹੋਇਆ ਕਿੱਦਾਂ ਹੋਇਆ ਬੇਸਿਸ ਕੀ ਸੀ ਰੀਜ਼ਨ ਕੀ ਸੀ ਐਂਡ ਨੈਕਸਟ ਸਟੈਪਸ ਕੀ ਹੋ ਸਕਦੇ ਨੇ ਇਸ ਗੱਲ ਦੇ ਵਿੱਚ ਬਟ ਜਤਿਨ ਜੀ ਇਹ ਸਾਰਾ ਕੁਝ ਬੇਸਡ ਹੁੰਦਾ ਟਿਪ ਦੇ ਉੱਤੇ ਮੈਂ ਟਿਪ ਦੇ ਦਿੱਤੀ ਤੁਸੀਂ ਟਿਪ ਦੇ ਦਿੱਤੀ ਹੈ ਨਾ ਟਿਪ ਗਲਤ ਵੀ ਹੋ ਸਕਦੀ ਹੈ ਤੇ ਜੇ ਉੱਥੇ ਕੁਝ ਲੱਭੇ ਨਾ CBSA ਆਫੀਸਰਸ ਨੂੰ ਤੇ ਉੱਥੇ ਉਹਨੇ ਸਾਰਾ ਰੇਡ ਕਰਤੀ ਇੱਕ ਤਰ੍ਹਾਂ ਤੋਂ ਪੈਨਿਕ ਵੀ ਹੁੰਦੇ ਆ ਲੋਕ ਐਂਸ਼ੀਅਸ ਵੀ ਹੁੰਦੇ ਨੇ ਕਿ ਗੁੱਸਾ ਵੀ ਆਉਂਦਾ ਵੀ ਸਾਨੂੰ ਕਿਉਂ ਤੰਗ ਕੀਤਾ ਗਿਆ ਸੀ ਕਿੱਥੇ ਗਲਤ ਕਰ ਰਹੇ ਸੀਗੇ ਫਿਰ ਕੀ ਤੁਸੀਂ ਕੋਈ ਮੋੜ ਵੀ ਕਾਰਵਾਈ ਕਰ ਸਕਦੇ ਹੋ CBSA ਦੇ ਉੱਤੇ I think that ਜਦੋਂ ਵੀ ਕਿਸੇ CBSA officer ਨੂੰ ਟਿਪ ਮਿਲਦਾ they do an investigation ਜਾਣ ਤੋਂ ਪਹਿਲੇ takes a lot of resources the taxpayer dollars right so of course ਲੋਕ ਜੋ ਉੱਥੇ ਕੰਮ ਕਰ ਰਹੇ ਨੇ ਜਾਂ employers ਜੋ ਹੈਗੇ ਨੇ ਉਹਨੂੰ ਅੱਛਾ ਠੀਕ ਤਾਂ ਨਹੀਂ ਲੱਗਦਾ right ਕਿ ਸਾਰਾ ਕੁਝ ਸਾਡੇ ਨਾਲ ਕੀ ਹੋ ਰਿਹਾ I think there has to be some balance at the end of the day and CBSA ਦਾ ਹੁਣ responsibility ਇਹ ਬਣ ਗਿਆ ਕਿ they need to balance public safety right with the integrity of immigration and so they have the tough job ਕਿ ਉਹ on site ਜਾਣਾ ਪਊਗਾ as of now at least definitely I can say ਜਗ੍ਹਾ ਹੁੰਦੇ ਨੇ ਜਿੱਥੇ ਤੁਸੀਂ ਇਹ ਗੱਲ ਨੂੰ ਥੋੜਾ ਜਿਹਾ ਅੱਗੇ ਲੈ ਕੇ ਜਾ ਸਕਦੇ ਜੇ ਤੁਸੀਂ ਲੜਾਈ ਕਰਨਾ ਚਾਹੁੰਦੇ ਨੇ ਇਮੀਗ੍ਰੇਸ਼ਨ ਦੇ ਨਾਲ ਔਰ CBSA ਦੇ ਨਾਲ federal court ਜਾਂ ਦੂਜੀ ਜਗ੍ਹਾ but usually ਉਹ ਫੈਸਲਾ ਮਿਲਣ ਤੋਂ ਬਾਅਦ ਜੇ ਉਹ like I think you're saying like harassment what if they want to harass somebody ਇਹ ਹੋ ਸਕਦਾ ਹੈ ਕੋਈ ਵੀ ਡਿਪਾਰਟਮੈਂਟ ਦੇ ਵਿੱਚ ਹੋ ਸਕਦਾ then ਸ਼ਾਇਦ ਉੱਥੇ ਦੂਜੇ ਤਰੀਕੇ ਨਾਲ ਤੁਸੀਂ ਇਹ ਗੱਲ ਨੂੰ courts ਦੇ ਸਾਹਮਣੇ ਤੁਸੀਂ ਰਿਵਿਊ ਕਰ ਸਕਦੇ ਨੇ ਕਿ ਦੇਖੋ ਹੁਣ harassment ਸ਼ੁਰੂ ਹੋ ਰਿਹਾ ਜਾਂ ਜੋ ਵੀ ਗੱਲ ਤੁਸੀਂ ਸੋਚਦੇ ਨੇ but I wouldn't say ਕਿ on average it's rare I think ਕਿ ਜੇ ਬੰਦੇ ਦਾ ਲੱਗ ਰਿਹਾ ਕਿ ਸਾਡਾ harassment ਹੋ ਰਿਹਾ CBSA will let you know most of the time ਕਿ ਅਸੀਂ ਕਿਉਂ ਆਏ ਨੇ ਇੱਕ ਐਂਡ ਦੇ ਵਿੱਚ ਜਿਹੜੇ ਉੱਥੇ ਲੋਕ ਕੰਮ ਕਰ ਰਹੇ ਨੇ ਉਹਨਾਂ ਦੀ ਕੋਈ ਰਾਈਟਸ ਹੁੰਦੀਆਂ ਨੇਗੀਆਂ ਜੇ ਇਹ ਜਿਹਾ ਕੋਈ ਐਕਸ਼ਨ ਹੋ ਰਿਹਾ ਰੇਡ ਚੱਲ ਰਹੀ ਹੈ ਛਾਪਾ ਮਾਰਿਆ ਜਾ ਰਿਹਾ ਹੈਗਾ ਡੂ ਦੇ ਹੈਵ ਸਮ ਰਾਈਟਸ ਕਿ ਸਾਰਾ ਪਾਵਰ ਜਿਹੜੀ ਹੈ CBSA ਕੋਲ ਹੀ ਹੈ I think CBSA has more power, but ultimately there's always a right for every employee. Had employee that definitely rights on the workplace safety, right, security, definitely. But CBSA that again reason किया आंदे कानून ਵਿੱਚ ਇਹ ਗੱਲ ਥੋੜਾ ਸਾਫ਼ ਹੈ ਕਿ ਜਿੱਥੇ CBSA ਦਾ ਕੋਈ ਸ਼ੱਕ ਹੈ ਗਿਆ properly, not just because they feel like it. The public interest, the integrity of immigration can outweigh some of this, right? And that's what happened. I mean, news ਦੇ ਵਿੱਚ ਖਬਰ ਦੇ ਵਿੱਚ ਇਹ ਗੱਲ ਨਿਕਲਿਆ ਸੀ ਕਿ ਕੋਈ worker ਜੋ ਉੱਥੇ ਕੰਮ ਕਰ ਰਹੇ ਸੀ CBSA ਆਉਣ ਤੋਂ ਬਾਅਦ ਵਾਪਸ ਨਹੀਂ ਹੋਏ ਹਾਂਜੀ ਆਏ ਨਹੀਂ ਗਏ now I'm not saying ਕਿ ਉਹਦਾ ਮਤਲਬ ਹੈ ਕਿ ਉਹ ਡਰ ਕੇ ਹੋ ਕਿੱਥੇ ਹੁਣ ਭੱਜ ਗਏ but maybe some did ਤਾਂ ਜਦੋਂ ਜਿੱਦਾਂ ਤੁਸੀਂ ਸਮਝਾ ਰਹੇ ਕਿ ਇਹ maybe trauma kuch ho sakta hai we don't know right there's a lot of things that can happen in people's lives ke police ya authority de na koi interaction nahi karna chaਹੁੰਦੇ it's not just ke criminals hai right thank you so much aapda sama den ਲਈ ਤੇ ਸਾਡੇ ਨਾਲ ਗੱਲਬਾਤ ਕਰਨ ਲਈ thank you so much Jatin of course my pleasure thank you Red FM ਦੇ ਲਈ ਸ਼ੁਭ ਕਰਮਨ ਸਿੰਘ ਧਾਲੀਵਾਲ